शिवा पर मोहे हैं, चुप कर मनते कभो न डरूं, न डरूं और सोच अब चाय लड़ूं, निश्चय कर अपनी जीत करूं। टेलीविजन का खास प्रोग्राम खालसा राज किवें बनिया, हुण तक तुसीं इस प्रोग्राम के 343 भाग वेख चुके, 344 नंबर लैके असीं आप जी की सेवा में हाजिर हुए हाँ। सारियां ही संगतां दा तहे दिल तो धन्नवाद करते हैं जिहड़े इस लड़ीवार प्रोग्राम नूं देखते ते पसंद करते हैं। प्रोग्राम जिहड़ा कि एक सिर्फ इंग्लैंड विच नहीं सारे संसार भर विच जिहड़ियां संगतां बड़े प्यार सत्कार दे नाल वेखदियां उहनां सारिआं दा ही असीं धन्नवाद करते हैं। खास करके धन्नवाद करदे हां सत्कारयोग वीर जी रणजीत सिंह राणा जी दा जिहड़े इस प्रोग्राम नूं बहुत खूबसूरती नाल तुहाडे संगतां दे सामने पेश करदे हन। वीर जी नूं जी आखदे हां, स्वागत करदे हां। गुरु फतेह सां जी करदे वीर जी, वाहिगुरु जी का खालसा वाहिगुरु जी की फतेह। क्योंकि प्रोग्राम मैं हमेशा कहनी कह नूं ते सिर्फ अगत अद्धे घंटे का हुंदा रजीवियां पर टाइम टू टाइम कढ़ के वीर जी, क्योंकि तुहानूं पता ही है कि वीर जी सिख पंथ की बहुत सेवा कर रहे हैं, हर जगह पर पहुँचना पैंदा, गुरु घरां दे विच वी जाके संगतां दे नाल विचार सांझे करने पैंदे, पर फिर भी उन्हां दी कोशिश हुंदी है प्रोग्राम जिहड़ा लड़ीवार चल रहा है इस नूं चलदा ही रखिए, क्योंकि ये प्रोग्राम दे विच बहुत उन्हां दी मेहनत है। तो वीर जी का फिर एक बार सारियां संगतां वल्लों मैं बहुत बहुत धन्नवाद करदी हां। वीर जी विच पिछले एपीसोड विच तुसी दस रहे सी कि 22 धार दे जिहड़े पहाड़ी राजियां ने आनंदपुर साहिब ते हमला कीता ते उन्हां दे नाल जिहड़ा सी जमतुल्ला पाऊ जिहड़ा सी ओह बड़े हंकार दे विच चढ़ के आया सी कि मैं काफ़ी जोरवार है ते मैं काफ़ी नुकसान करूँगा, पर ओह मारिया गया, जंग दे दौरान मारिया गया। तो भाई मान सिंह जी ने जिथे उहदी लोथ पई सी उत्थे निशान साहिब गढ़ दिता कि इत्थों इहदी लोथ असीं चुक के तुसीं लिजा नहीं सकदे जिहड़ा भी आऊगा, पर उन्होंने पहाड़ी राजे ने बड़ी कोशिश की, बार बार हमले भी किए कि उहदी लाश नूं उहदी लोथ नूं चुक के लै जाइए, पर चुक के लिजा नहीं सके। उस तो बाद की होया ते जंग दा रुख जिहड़ा सी किस पासे वल नूं होया ते की किवें पलटिया है जिहड़ा रुख सी जंग दा? भैण वीर जी तुहाडा बहुत बहुत धन्नवाद। एक तो इतने लंबे प्रोग्राम जी जी लड़ीवर बना हाँ जी, फिर उस लड़ी नूं जोड़ना जी, कला जोड़ना नहीं लड़ी नूं गांह तोरन दे लई सवाल भी करना, और सवाल भी सही सेध च तां कि गल तुरती जा सके। धन्नवाद तुहाडा बहुत बहुत। जिवें तुसीं जिक्र कीता पिछले एपीसोड दे विच जमतुल्ला पाऊ दी लोथ चक्कण दे लई जी पहाड़ी फौजा ने कमांड चंद कटोच राजा जिहड़ा सी कटोचिया दा जी उहदी अगवाई च हल्ले ते हल्ला कीता। हाँ जी संध्या तक आपां पिछले एपीसोड जिक्र कीता जाने कि जद तक सूरज डुबदा नहीं हाँ जी संध्या तक जी हल्ले ते हल्ला करते रहे। हाँ जी पर उन्हां तो लोथ चक्की नहीं गई जी। संध्या दा समा हो गया, नेरा पै गया, पिछे हटे अपने खानेदान का इंतजाम करना सी। खालसा फौज थोड़ी पिछे हटी जिहड़े उस टाइम लड़ाई दे हुंदे सी रात नूं लड़ाइयां हाँ शुरू करदियां हाँ जी। अज दे समय च लड़ाइयां बहुतियां रात नूं हुंदियां जी जी हाँ जी हाँ जी फौजां दी मूवमेंट दा पता ना लगे जी। उदों गुरीला हमले रातां नूं हुंदे सी पर आमू सामने फौजां जिहड़ियां सीगियां ओह दिन वेले लड़दियां, रात नूं लड़ाइयां बंद हो जांदियां हुंदियां सी जी। तो खालसा पुज बछेड़ियाँ पर जिथे उहदी जमतुल्ला पाऊ की लोथ पई सी उहदे कोल गड्डिया होया केसरी निशान साहब जिहड़ा सीगा उह सिंघां दी जित दा एक तरह का अलानम बन गया सी। बिल्कुल बिल्कुल अज दा मैदान सिंघां ने अपने काबू च रखिया, पहाड़ नूं गावल दित्ता सिंघां नूं उहदे सिंघ उहदे देखे चकारे छड रहे सन कि अज मैदान साडे काबू च रहा आ, जमतुल्ला पाऊ मारिया गया, जमतुल्ला पाऊ की लोथ पई है उत्थे निशान साहब गड्डिया, उहनूं देख के पहाड़ी घबरा रहे सन कि जमतुल्ला पाऊ वर्गा योद्धा गया बचना असीं भी नहीं। हाँ जी हाँ जी हाँ जी। सो दोनों की उस दिन की जंग तो बाद दोवां दलों की जिहड़ी मानसिक दशा सी उहदे च बड़ा फर्क सी, सिंघां दा हथ उत्ते सी उपर सी हाँ जी हाँ जी, हौसले बुलंद सी होर हौसले बुलंद सी, हाले कि फौजां चाढ़ के पहाड़ी लिआए सन, फौजां की गिनती कई गुणा ज़्यादा सी आनंदपुर च घिरे हुए सिंघां नालों, पर उन्हां दे हौसले थोड़े पस्त हो चुके सन जी जी। और ये जिहड़ियां फौजां दे विच इह जदों गल आ जिहड़ियां दो दलां दे विच इक बन्ने हौसले वध जाणे दूजे बन्ने हौसले डिग जाणे बड़ी वड्डी गल हुंदी आउण वाले समयां दे विच जदों गांह दी लड़ाई झड़पां हुंदियां उहदे च इस विचार ने बहुत असर करना। बिल्कुल बिल्कुल। खैर पहाड़ीए पिछे हटे
ਲੰਗਰ ਪਾਣੀ ਛਕਣਾ ਸੀਗਾ, ਹਾਂਜੀ, ਸਿੰਘਾਂ ਵੀ ਛਕਿਆ ਜੀ। ਰਾਤ ਨੂੰ ਬੈਠ ਕੇ ਪਹਾੜੀ ਰਾਜੇ ਨੇ ਸਲਾਹ ਕੀਤੀ, ਉਹਨਾਂ ਦੇ ਸੈਨਾਪਤੀ ਇਕੱਠੇ ਹੋਏ ਸਲਾਹ ਕੀਤੀ ਜੀ ਬਈ ਕੀ ਕੀਤਾ ਜਾ ਸਕਦਾ ਹੈ। ਇਹੋ ਜਿਹੇ ਹਾਲਾਤ ਦੇ ਵਿੱਚ ਆਏ ਸਾਂ, ਆਨੰਦਪੁਰ ਨੂੰ ਮਾਰਨ ਦੇ ਲਈ ਜੀ ਮਰੀ ਆਪ ਜਾ ਰਹੇ ਹਾਂ। ਇਹ ਕਿਲ੍ਹਿਆਂ 'ਚ ਬੈਠੇ ਆ, ਮੋਰਚਿਆਂ 'ਚ ਬੈਠੇ, ਇਹਨਾਂ ਦਾ ਓਡਾ ਨੁਕਸਾਨ ਨਹੀਂ ਹੋ ਰਿਹਾ, ਸਾਡਾ ਨੁਕਸਾਨ ਹੋ ਰਿਹਾ। ਸਾਹਮਣੇ ਪੱਧਰ ਆ, ਚੜ੍ਹ ਕੇ ਜਾਣਾ ਪੈਂਦਾ, ਜਦੋਂ ਬਦਲ ਲੱਗਦੇ ਉਦੋਂ ਤੀਰਾਂ ਤਲਵਾਰਾਂ ਨੇਜਿਆਂ ਵਰਸ਼ਿਆਂ ਦੀ ਵਰਖਾ ਹੋ ਜਾਂਦੀ ਆ, ਸਾਡੇ ਪੱਲੇ ਕੁਛ ਬਚਦਾ ਨਹੀਂ, ਉਹਨਾਂ ਦਾ ਕੁਝ ਜਾਂਦਾ ਨਹੀਂ ਜੀ, ਕਿਉਂਕਿ ਮੋਰਚਿਆਂ 'ਚ ਆ, ਕਿਲ੍ਹਿਆਂ 'ਚ ਆ, ਪਿੱਛੋਂ ਕੁਮਕ ਉਹਨਾਂ ਦੇ ਆ ਰਹੀ, ਇੱਧਰੋਂ ਬੇਸ਼ੱਕ ਪਿੱਛੇ ਰਾਜ ਖੜ੍ਹੇ ਆ, ਕੁਮਕ ਆਉਂਦੀ ਆ, ਪਰ ਜਦੋਂ ਤੁਸੀਂ ਕਿਸੇ 'ਤੇ ਹਮਲਾਵਰ ਹੋ ਕੇ ਜਾਣਾ ਪੈਂਦਾ, ਤੁਹਾਨੂੰ ਆਪਣਾ ਮੋਰਚਾ ਛੱਡ ਕੇ ਕੰਮ ਕਰਨਾ ਪਊ, ਬਿਲਕੁਲ ਬਿਲਕੁਲ, ਅਤੇ ਨੁਕਸਾਨ ਹੁੰਦਾ। ਹਾਂਜੀ, ਰਾਜਾ ਭੀਮ ਚੰਦ ਨੇ ਜਿਹੜੀ ਬੇਦਲੀ ਜੀ ਫੈਲੀ ਸੀਗੀ ਫੌਜਾਂ ਦੇ ਵਿੱਚ ਰਾਜਿਆਂ 'ਚ, ਬੇਦਲੀ ਨੂੰ ਦੂਰ ਕਰਨ ਲਈ ਰਾਜਾ ਭੀਮ ਚੰਦ ਨੇ, ਕਿਉਂਕਿ ਮੁਖੀ ਸੀਗਾ ਸਾਰੀਆਂ ਬਾਈਧਾਰ ਦੀਆਂ ਰਿਆਸਤਾਂ ਦੇ ਵਿੱਚ, ਵੱਡੀ ਰਿਆਸਤ ਸੀਗੀ, ਮੁਖੀ ਤੌਰ 'ਤੇ ਚੜ੍ਹ ਕੇ ਵੀ ਉਹ ਹੋਇਆ ਸੀ, ਸਾਰਿਆਂ ਨੂੰ ਬਾਕੀ ਨੂੰ ਵਿਗਾੜ ਕੇ ਰੱਖ ਲਿਆ ਸੀ, ਸੋ ਵੱਡੀਆਂ ਫੌਜਾਂ ਵੀ ਉਹਦੀਆਂ ਸਨ, ਮੁੱਖ ਸੈਨਾਪਤੀ ਇੱਕ ਤਰ੍ਹਾਂ ਦਾ ਉਹੀ ਸੀਗਾ ਰਾਜਾ ਭੀਮ ਚੰਦ। ਉਹਨੇ ਰਾਜਾ ਬਾਕੀ ਨੂੰ ਸੰਬੋਧਨ ਹੁੰਦਿਆਂ ਕਿਹਾ ਵੀ ਇਹਨਾਂ ਜਿਹੜੀ ਬੇਦਲੀ ਫੈਲੀ ਹੈ ਨਾ ਸੈਨਾਪਤੀਆਂ 'ਚ, ਉਹਨੂੰ ਦੂਰ ਕਰਨ ਲਈ ਉਹਨੇ ਕਿਹਾ ਵੀ ਦੇਖੋ ਚੜ੍ਹ ਕੇ ਆਏ ਹਾਂ, ਜੇ ਜੰਗ ਹਾਰ ਕੇ ਪਿੱਛੇ ਹਟ ਗਿਆ ਅਤੇ ਅਸੀਂ ਹੁਣ ਸਾਰੇ ਇਕੱਠੇ ਹੋ ਕੇ ਆਏ, ਇਕੱਠਿਆਂ ਤੋਂ ਜੇ ਆਨੰਦਪੁਰ ਨਹੀਂ ਹਾਰਿਆ ਅਤੇ ਇਕੱਲਿਆਂ ਇਕੱਲਿਆਂ ਨੂੰ ਆ ਕੇ ਆਨੰਦਪੁਰ ਨੇ ਜ਼ਰੂਰ ਸਾਨੂੰ ਮਾਰਨਾ, ਆਪਣੇ ਰਸਤੇ ਇਕੱਲੇ ਇਕੱਲੇ ਬੈਠੇ ਹੋਵਾਂਗੇ, ਇੱਕ ਇੱਕ ਕਰਕੇ ਸਾਡੇ ਤੋਂ ਗਿਣ ਗਿਣ ਕੇ ਬਦਲੇ ਰਹਿਣਗੇ। ਅੱਜ ਇਕੱਠੇ ਹਾਂ, ਹਾਂਜੀ, ਜੇ ਇਕੱਠੇ ਨਹੀਂ ਟੱਕਰਾ ਕਰ ਸਕਦੇ ਇਕੱਲਿਆਂ ਇਕੱਲਿਆਂ ਤੋਂ, ਬਿਲਕੁਲ ਨਹੀਂ ਹੋਣਾ, ਸਾਨੂੰ ਆਪਣੇ ਘਰਾਂ ਦੇ ਮਹਿਲਾਂ ਦੇ ਮੂਹਰੇ ਖੜ੍ਹੇ ਹੋ ਕੇ ਫਿਰ ਲੜਨਾ ਪੈਣਾ, ਇਹਨਾਂ ਨੇ ਸਾਡੇ ਮਹਿਲਾਂ ਤੱਕ, ਘਰਾਂ ਤੱਕ, ਸਾਡੇ ਦਰਵਾਜ਼ਿਆਂ ਤੱਕ, ਰਾਜਧਾਨੀ ਤੱਕ ਇਹਨਾਂ ਨੇ ਪਹੁੰਚ ਜਾਣਾ ਜੀ ਜੀ, ਅਤੇ ਫਿਰ ਇਹਨਾਂ ਨੇ ਉੱਥੇ ਸਾਨੂੰ ਧੂ ਕੇ ਘਸੀਟ ਕੇ ਜਿੰਨੀ ਤਾਕਤ ਨੇ ਵੀ ਜਾ ਰਹੀ ਆ, ਸਾਨੂੰ ਜਿੱਦਾਂ ਨਾ ਇੱਥੇ ਪੰਜਾਲੀਆਂ 'ਚ ਜੋੜੀ ਦੇ ਹੁੰਦੇ ਬਲਦ, ਇਹਨਾਂ ਨੇ ਸਾਡੇ ਗਲਾਂ 'ਚ ਪੰਜਾਲੀਆਂ ਪਾ ਕੇ ਸਾਨੂੰ ਜੋੜਨਾ, ਸਾਡੇ ਪਿੱਛੇ ਹਲ ਜੋੜਨੇ ਆ, ਔਰ ਸਾਨੂੰ ਕੀ ਜੋ ਅਸੀਂ ਆ ਰਹੇ ਦੀ ਸਜ਼ਾ ਦੇਣਗੇ, ਜ਼ਮੀਨ ਸਾਨੂੰ ਵਾਹੁਣਗੇ, ਅਤੇ ਉਹ ਲੋਕ ਜਿਹਨਾਂ ਨੂੰ ਅਸੀਂ ਚੌਥੇ ਵਰਨ ਦੇ ਕਹਿ ਗਏ, ਚੌਥੇ ਪੌੜੇ ਦੇ ਕਹਿ ਗਏ, ਜਿਹਨਾਂ ਨੂੰ ਧਰਕਾਰਦੇ ਹਾਂ, ਜਿਹਨਾਂ ਨੂੰ ਸੰਗਤ 'ਚ ਨਾਲ ਨਹੀਂ ਬੈਠਣ ਦਿੰਦੇ, ਪੰਗੇ 'ਚ ਨਾਲ ਨਹੀਂ ਬੈਠਣ ਦਿੰਦੇ, ਜਿਹਨਾਂ ਨੂੰ ਸ਼ੂਦਰ ਸ਼ੂਦਰ ਆਖਦੇ ਹਾਂ, ਉਹਨਾਂ ਨੂੰ ਕਹਿਣਗੇ ਸਾਨੂੰ ਪੁਰਾਣੀਆਂ ਮਾਰੋ ਅਤੇ ਸਾਡੇ ਕੋਲ ਧਰਤੀ ਇੱਕ ਹੋ ਗਿਆ, ਸਾਡੇ ਤੋਂ ਰਾਜ ਕਰਨਗੇ। ਇਸ ਕਰਕੇ ਜੇ ਉਹ ਉਸ ਦੁਰਦਸ਼ਾ ਤੋਂ ਬਚਣਾ ਚਾਹੁੰਦੇ ਆ, ਹਾਂਜੀ, ਇੱਕ ਤਾਂ ਡਾਉਣੀ ਸੀਗੀ, ਬਿਲਕੁਲ ਬਿਲਕੁਲ, ਵੀ ਜੇ ਉਸ ਦੁਰਦਸ਼ਾ ਤੋਂ ਬਚਣਾ ਚਾਹੁੰਦੇ ਆ, ਜੇ ਉਹੋ ਜਿਹੇ ਹਾਲਾਤ ਤੋਂ ਬਚਣਾ ਚਾਹੁੰਦੇ ਆ, ਤਾਂ ਫਿਰ ਅੱਜ ਤਲੀਆਂ 'ਤੇ ਸਿਰ ਟਿਕਾ ਕੇ ਲੜੋ, ਇੱਥੇ ਲੜੋ, ਇੱਥੇ ਮਰੋਗੇ ਸ਼ਹੀਦ ਕਹੋਗੇ ਜੀ ਜੀ ਜੀ, ਔਰ ਜਿੱਤ ਵੀ ਹੋ ਸਕਦੀ, ਜਿੱਤੋਗੇ ਵੀ ਤੁਸੀਂ, ਪਰ ਜੇ ਇੱਥੇ ਨਾ ਤੁਸੀਂ ਲੜ ਸਕੇ ਨਾ ਜਿੱਤ ਸਕੇ, ਤਾਂ ਇਕੱਲੇ ਇਕੱਲੇ ਤੋਂ ਲੜਿਆ ਨਹੀਂ ਜੇ ਜਾਣਾ, ਤੁਹਾਡੀ ਹੋਣੀ ਜਿਹੜੀ ਨਿਸ਼ਚਿਤ ਹੈ, ਫਿਰ ਰਾਜ ਨਹੀਂ ਰਹਿਣਾ, ਪੁਰਖਿਆਂ ਨੂੰ ਕਾਇਮ ਕੀਤੇ ਹੋਏ ਰਾਜ ਨਹੀਂ ਰਹਿਣੇ ਹੈਗੇ, ਔਰ ਮੁਗਲ ਹਕੂਮਤ ਨੇ ਸਾਡੇ ਤੋਂ ਲਗਾਉਣ ਲੈ ਕੇ ਸਾਡੇ ਰਾਜ ਕਾਇਮ ਰਹਿਣ ਦਿੱਤੇ ਆ, ਜਗੀਰਦਾਰੀਆਂ ਕਾਇਮ ਰਹਿਣ ਦਿੱਤੀਆਂ ਇਹਨਾਂ ਨੇ, ਇਹ ਜਿਹੜੇ ਜਿਹਨਾਂ ਨੂੰ ਅਸੀਂ ਕਮੀ ਕਮੀਨ ਕਹਿੰਦੇ ਰਹੇ ਹਾਂ, ਜਿਹਨਾਂ ਤੋਂ ਉੱਤੇ ਅਸੀਂ ਲੈਂਦੇ ਰਹੇ, ਖੋ ਖੋਹਦੇ ਰਹੇ ਹਾਂ, ਇਹਨਾਂ ਨੇ ਉਹ ਸਾਰਾ ਕੁਛ ਸਾਡੇ ਤੋਂ ਖੋਹ ਲੈਣਾ, ਇਹ ਜਾਣੀ ਕਿ ਜਿਹੜੀ ਗੱਲ ਉਹਨੇ ਮਨਾਂ 'ਚ ਭਰ ਦਿੱਤੀ ਆ, ਹਾਂਜੀ, ਅਤੇ ਰਾਜਾ ਭੀਮ ਚੰਦ ਨੇ ਇਸ ਕਰਕੇ ਲੜਨਾ ਸਾਨੂੰ ਪੈਣਾ, ਰਾਈਟ, ਉਹਦੇ ਜਵਾਬ ਦੇ ਵਿੱਚ ਨਾ, ਹਾਂਜੀ, ਜਿਹੜਾ ਮੰਡੀ ਦਾ ਰਾਜਾ ਸੀਗਾ, ਹਾਂਜੀ, ਉਹ ਗੁਰੂ ਘਰ ਦਾ ਸ਼ਰਧਾਲੂ ਸੀਗਾ, ਕਿਸੇ ਟਾਈਮ ਗੁਰੂ ਸਾਹਿਬ ਉੱਥੇ ਜਾ ਕੇ ਰਹੇ ਵੀ ਸੀ, ਗੁਰੂ ਸਾਹਿਬ ਦੀਆਂ ਅੱਜ ਵੀ ਉੱਥੇ ਯਾਦਗਾਰਾਂ ਮਿਲਦੀਆਂ, ਮੰਡੀ 'ਚ ਗੁਰਦੁਆਰਾ ਵੀ ਆ ਜੀ, ਸਤਿਗੁਰ ਦੀ ਰਾਜਮਹਿਲ ਦੇ ਵਿੱਚ ਗੁਰਦੁਆਰਾ, ਉਹਨੇ ਕਿਹਾ ਵੀ ਦੇਖੋ ਗੁਰੂ ਸਾਹਿਬ ਨੇ ਜਾਂ ਗੁਰੂ ਘਰ ਨੇ ਗੁਰੂ ਨਾਨਕ ਤੋਂ ਲੈ ਕੇ ਹੁਣ ਤੱਕ ਕਦੀ ਸਾਡਾ ਮਾੜਾ ਤਾਂ ਕੁਛ ਕੀਤਾ ਨਹੀਂ, ਸਾਡਾ ਭਲਾ ਸੋਚਿਆ ਨਾ, ਉਹਨਾਂ ਦੀ ਕੋਈ ਰਾਜਸੀ ਭਾਵਨਾ ਵਾਲੀ ਗੱਲ ਹੈ ਰਾਜ ਕਾਇਮ ਕਰਨ ਦੀ, ਸੋ ਆਪਾਂ ਆਪਣੀ ਨਾਲ ਦੇ ਸੈਨਾਪਤੀਆਂ ਨੂੰ ਨਾਲ ਲਿਆਂ ਸਾਰੇ ਰਾਜਾ ਭੀਮ ਚੰਦ ਜੀ ਡਰਾਈਏ ਨਾ ਜੀ, ਝੂਠੀ ਘਰਤ ਕਰਕੇ ਵੀ ਇੱਦਾਂ ਸਾਡਾ ਹੋਣਾ ਆ, ਸਗੋਂ ਆਪਾਂ ਇਹ ਗੱਲ ਨੂੰ ਮਹਿਸੂਸ ਕਰੀਏ ਕਿ ਗਲਤੀ ਸਾਡੀ ਆ, ਅਸੀਂ ਬਿਨਾਂ ਕਾਰਨ ਇਕੱਠੇ ਹੋ ਕੇ ਆਨੰਦਪੁਰ ਸਾਹਿਬ ਨੂੰ ਦਬਾਉਣਾ ਆ, ਉਹ ਤਾਂ ਹਮਲਾਵਰ ਹੋ ਕੇ ਆਏ, ਉਹ ਆਪਣਾ ਬਚਾਅ ਦੀ ਲੜਾਈ ਉਹ ਲੜ ਰਿਹਾ, ਉਹ ਕਿਹੜਾ ਸਾਡੇ 'ਤੇ ਹਮਲਾਵਰ ਹੁੰਦੇ, ਉਹ ਤਾਂ ਗਾਹਮ ਨਹੀਂ ਵੱਧਦੇ ਜੀ, ਉਹ ਤਾਂ ਮੋਰਚਿਆਂ 'ਚ ਬੈਠੇ ਆ ਜਾਂ ਕਿਰਿਆਂ 'ਚ ਬੈਠੇ, ਅਸੀਂ ਵੱਧ ਕੇ ਜਾਂਦੇ ਹਾਂ, ਅਸੀਂ ਮਾਰੇ ਜਾਂਦੇ ਹਾਂ, ਉਹ ਫਿਰ ਵੀ ਆ ਕੇ ਸਾਡੇ ਉੱਤੇ ਹਮਲਾਵਰ ਨਹੀਂ ਹੁੰਦੇ ਹੈਗੇ, ਕਬਜ਼ਾ ਨਹੀਂ ਕਰਦੇ ਕਿਸੇ ਗੱਲ ਦੇ ਉੱਤੇ, ਸੋ ਇਸ ਕਰਕੇ ਆਪਾਂ ਇਹ ਮਨਾਂ 'ਚੋਂ ਜਿਹੜੀ ਗੱਲ ਕੱਢ ਲਈਏ ਕਿ ਉਹ ਸਾਡੇ ਰਾਜ ਮਹਿਲਾਂ ਤੱਕ ਪਹੁੰਚਣਗੇ, ਸਾਡੇ ਉੱਤੇ ਹਮਲਾਵਰ ਹੋਣਗੇ, ਸਾਡੇ ਰਾਜ ਹੋਣਗੇ, ਅੱਜ ਤੱਕ ਕਦੀ ਕੁਛ ਇੱਦਾਂ ਦਾ ਨਹੀਂ ਹੋਇਆ, ਜੇ ਹੋਣਾ ਹੁੰਦਾ ਬਹੁਤ ਪਹਿਲਾਂ ਹੋ ਜਾਣਾ ਸੀ, ਭੰਗਾਣੀ ਦੇ ਯੁੱਧ ਤੋਂ ਬਾਅਦ ਹੀ ਗੁਰੂ ਸਾਹਿਬ ਚਾਹੁੰਦੇ ਤਾਂ ਆਪਣੀ ਰਾਸ਼ਟ ਕਾਇਮ ਕਰ ਸਕਦੇ, ਪਰ ਉਹ ਨਹੀਂ ਕੀਤੀ, ਉਹ ਲੰਘ ਕੇ ਆਏ ਉੱਦਾਂ ਹੀ, ਸਾਰਿਆਂ ਨੂੰ ਸਾਡੇ 'ਚ ਕਿਸੇ 'ਚ ਹਿੰਮਤ ਨਹੀਂ ਸੀ ਅਸੀਂ ਉਹਨਾਂ ਦਾ ਰਸਤਾ ਵੀ ਡੱਕ ਸਕੀਏ, ਪਰ ਉਹਨਾਂ ਕੋਈ ਵੀ ਰਿਆਸਤ ਨਹੀਂ ਕਾਇਮ ਕੀਤੀ, ਕਿਸੇ ਦਾ ਇਲਾਕਾ ਨਹੀਂ ਖੋਇਆ, ਕੁਛ ਨਹੀਂ ਕੀਤਾ, ਜਿਹੜੀ ਥਾਂ ਨੂੰ ਰਾਜਾ ਮੀਰ ਪ੍ਰਕਾਸ਼ ਨੇ ਦਿੱਤੀ ਸੀਗੀ ਪੌਂਟਾ ਸਾਹਿਬ, ਉੱਥੇ ਨਗਰ ਵਸਾ ਕੇ ਅਤੇ ਉਹ ਵੀ ਲੋਕਾਂ ਦੇ ਵਸਣ ਲਈ ਦੇ ਦਿੱਤਾ, ਇੱਡੇ ਪਰਉਪਕਾਰੀ ਗੁਰੂ ਸਾਹਿਬ, ਉੱਥੇ ਵੀ ਆਪਣੀ ਰਿਆਸਤ ਨਹੀਂ ਕਾਇਮ ਕੀਤੀ, ਉਹ ਵੀ ਮੀਰ ਪ੍ਰਕਾਸ਼ ਨਹੀਂ ਦਿੱਤਾ, ਸੋ ਇਸ ਕਰਕੇ ਆਪਾਂ ਇਹ ਗੱਲਾਂ ਨਾ ਫੈਲਾਈਏ, ਚਾਹੀਦਾ ਆਪਾਂ ਨੂੰ ਇਹ ਆ ਵੀ ਆਪਾਂ ਆਪਣੀ ਗਲਤੀ ਮੰਨੀਏ, ਫੌਜਾਂ ਪਿੱਛੇ ਲੈ ਕੇ ਜਾਈਏ ਆਪਣੇ ਆਪਣੇ ਰਾਜ ਦੀਆਂ ਹੱਦਾਂ ਦੇ ਵਿੱਚ, ਹਾਂਜੀ,
ਫੌਜਾਂ ਪਿੱਛੇ ਲੈ ਜਾਈਏ ਤੇ ਆਪ ਅਗਾਹ ਆਈਏ ਫਿਰ ਫੌਜਾਂ ਪਿੱਛੇ ਛੱਡ ਕੇ ਸਤਿਗੁਰੂ ਦੇ ਕੋਲ ਆ ਕੇ ਸਤਿਗੁਰੂ ਕੋਲ ਭੁੱਲ ਬਖਸ਼ਾਈਏ ਸਤਿਗੁਰੂ ਜੀ ਸਾਡੇ ਤੋਂ ਗਲਤੀ ਹੋ ਗਈ ਸਾਨੂੰ ਬਖਸ਼ਿਓ ਤੇ ਗੁਰੂ ਨਾਨਕ ਦਾ ਦਰ ਬੜਾ ਵੱਡਾ ਸਤਿਗੁਰੂ ਨੇ ਸਾਨੂੰ ਬਖਸ਼ ਵੀ ਦੇਣਾ ਆ ਗਾਂ ਤੋਂ ਅਸੀਂ ਇਕੱਠੇ ਹੋ ਜਾਵਾਂਗੇ ਸਤਿਗੁਰ ਤਾਂ ਸਾਡੇ ਲਈ ਇੱਕ ਤਰ੍ਹਾਂ ਦਾ ਇਹ ਮੂਹਰੇ ਸਾਡਾ ਗੇਟਵੇ ਬਣਿਆ ਹੋਇਆ ਜੇ ਕਿਤੇ ਮੁਗਲ ਫੌਜਾਂ ਚੜ੍ਹ ਕੇ ਆਉਣੀਆਂ ਇੱਥੋਂ ਲੰਘ ਕੇ ਆਉਣੀਆਂ ਅਤੇ ਸਾਡੇ ਕੋਲ ਮੁਗਲ ਫੌਜਾਂ ਲਗਾਉਣ ਵੀ ਨਹੀਂ ਲੈ ਸਕਦੀਆਂ ਅਸੀਂ ਸਤਿਗੁਰ ਨਾਲ ਬਣਾ ਕੇ ਰੱਖੀਏ ਸੀ ਸਤਿਗੁਰੂ ਪਰ ਪਖਾਰੀਏ ਸਾਡੇ 'ਤੇ ਪਰ ਪਕਾਰ ਕਰਨਗੇ ਇਹ ਗੱਲ ਜਦੋਂ ਅਜੇ ਮੰਡੀ ਦੇ ਰਾਜੇ ਨੇ ਕਹੀ ਸੀਗੀ ਅਤੇ ਜਿਹੜਾ ਰਾਜਾ ਹਰੀਚੰਦ ਹੰਡੂਰੀਆ ਸੀ ਨਾ ਹੰਡੂਰ ਦਾ ਰਾਜਾ ਬਾਈ ਤਰਜੀ ਨੇ ਅਸ ਤੋਂ ਚੁੱਕ ਲਿਆ ਸੀਗਾ ਉਹ ਬੜਾ ਤੱਤਾ ਸੀਗਾ ਉਹ ਕਹਿੰਦਾ ਤੁਸੀਂ ਬੇਸ਼ੱਕ ਉਮਰੋਂ ਵੱਡੇ ਹਾਂ ਮੇਰੇ ਨਾਲੋਂ ਪਰ ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂ ਵੀ ਤੁਹਾਡੀ ਬਿਰਤੀ ਰਾਜਾ ਵਾਲੀ ਨਹੀਂ ਰਹੀ ਹੁਣ ਉਮਰ ਵਧਣਾ ਤੁਹਾਡੀ ਬਿਰਤੀ ਜਿਹੜੀ ਆ ਨਾ ਸਾਧੂਆਂ ਵਾਲੀ ਹੋ ਗਈ ਆ ਅਤੇ ਇੱਦਾਂ ਕਰੋ ਰਾਜ ਛੱਡ ਦਿਓ ਰਾਜਸੀ ਪੁਸ਼ਾਕ ਵੀ ਉਤਾਰ ਦਿਓ ਸਿਆਸੀ ਬਾਣਾ ਪਾ ਲਓ ਜੋਗੀ ਬਣ ਜਾਓ ਜੰਗਮ ਬਣ ਕੇ ਗਲੀ ਗਲੀ ਘੁੰਮੋ ਅਲੱਖ ਨਿਰੰਜਨ ਦੀ ਅਲਖ ਜਗਾਓ ਜਾ ਬੈਠ ਕੇ ਕਿਤੇ ਪਹਾੜੀ 'ਤੇ ਚੜ੍ਹ ਕੇ ਰਾਮ ਰਾਮ ਜਪੋ ਓਮ ਦਾ ਜਾਪ ਕਰੋ ਤੁਸੀਂ ਲੜਨੇ ਸਾਡੀ ਬਿਰਤੀ ਨਹੀਂ ਤੁਹਾਡੀ ਬਿਰਤੀ ਸਿਆਸੀਆਂ ਸਾਧੂਆਂ ਲਈ ਬਣ ਗਈ ਆ ਤੁਹਾਨੂੰ ਜੇ ਥੋੜ੍ਹੀ ਸਮਝ ਹੋਵੇ ਰਾਜ ਦੀ ਰਾਜਸੀ ਭਾਵਨਾ ਦੀ ਤਾਂ ਰਾਜ ਦੇ ਲਈ ਤਾਂ ਪਿਓ ਅਤੇ ਪੁੱਤਰ ਆਪਸੀ ਲੜ ਪੈਂਦੇ ਲੜ ਪੈਂਦੇ ਹਾਂਜੀ ਪਿਓ ਪੁੱਤਰ 'ਤੇ ਕੁਰਬਾਨ ਖਰੀਦਦਾ ਪੁੱਤਰ ਪਿਓ 'ਤੇ ਖਰੀਦਦਾ ਆ ਆਪਸੀ ਲੜ ਪੈਂਦੇ ਰਾਜ ਦੇ ਲਈ ਤਾਂ ਪਿਓ ਪੁੱਤਰ ਪੁੱਤਰ ਬਗਾਵਤਾਂ ਕਰ ਜਾਂਦੇ ਆ ਉਹ ਰਾਜ ਦੇ ਲਈ ਜਿਹੜਾ ਪਿਓ ਹੁੰਦੇ ਪੁੱਤਰਾਂ ਨੂੰ ਮਰਵਾ ਵੀ ਦਿੰਦੇ ਮਰਵਾ ਵੀ ਦਿੰਦੇ ਹੋਇਆ ਮੁਗਲ ਹਕੂਮਤ ਸਾਹਮਣੇ ਸੀ ਉਹ ਸੀ ਜਿਹੜੀ ਪੁਰਾਣੀਆਂ ਹਿੰਦੁਸਤਾਨ ਦੀ ਰਾਜਧਾਨ ਸੀ ਉਹਨਾਂ 'ਚ ਹੋਇਆ ਸੀ ਪ੍ਰਹਿਲਾਦ ਦੀ ਹਰਨਾਖੀ ਦੀ ਸਟੋਰੀ ਸਾਹਮਣੇ ਆਪਣੇ ਪੁੱਤਰ ਨੂੰ ਮਰਵਾ ਦੇਣ ਲੱਗਾ ਸੀ ਕਿ ਕਿਤੇ ਮੇਰਾ ਆਸ ਹੀ ਨਾ ਜਾਂਦਾ ਲੱਗੇ ਔਰ ਇਹ ਸਾਰੀਆਂ ਗੱਲਾਂ ਉਹ ਕਹਿੰਦਾ ਵੀ ਤੁਸੀਂ ਰਾਜਸੀ ਦੀ ਗੱਲ ਸਮਝਦੇ ਤੁਸੀਂ ਕਹਿੰਦੇ ਆਉਣਾ ਕਿ ਰਾਜ ਲੈਣਾ ਨਹੀਂ ਰਾਜ ਤਾਂ ਪੁੱਤਰ ਨਹੀਂ ਛੱਡਦੇ ਪਿਓ ਨੂੰ ਮਾਰ ਦਿੰਦੇ ਆ ਰਾਜ ਇੱਡੀ ਵੱਡੀ ਗੱਲ ਆ ਕਈ ਵਾਰੀ ਪਿਓ ਪੁੱਤਰਾਂ ਨੂੰ ਮਰਵਾ ਦਿੰਦੇ ਤੇ ਇਹ ਤਾਂ ਸਾਡੇ ਸੱਤ ਬਗਾਨੇ ਉਹ ਲੋਕ ਜਿਨ੍ਹਾਂ ਨੂੰ ਅਸੀਂ ਬੜਿਆਂ ਲੰਮਿਆਂ ਸਮੇਂ ਤੋਂ ਹਜ਼ਾਰਾਂ ਸਾਲਾਂ ਤੋਂ ਦਬਾ ਕੇ ਰੱਖਿਆ ਵਰਨ ਵੰਡ ਦੇ ਨਾਥਲੇ ਉਹ ਗੁਰੂ ਸਾਹਿਬ ਦੇ ਆਲੇ ਦੁਆਲੇ ਜੁੜੇ ਆ ਤੁਸੀਂ ਰਾਜਸੀ ਤਾਕਤ ਜਦੋਂ ਇਹਨਾਂ ਕੋਲ ਤਾਕਤ ਆ ਗਈ ਤੁਹਾਡੇ ਖਿਆਲ ਰਾਜ ਨਹੀਂ ਲੈਣਗੇ ਲੈਣਗੇ ਤੇ ਜੋ ਕੁਛ ਅਸੀਂ ਇਹਨਾਂ ਨਾਲ ਕੀਤਾ ਉਹ ਤੋਂ ਜ਼ਿਆਦਾ ਸਾਡੇ ਨਾਲ ਕਰਨਗੇ ਇਸ ਕਰਕੇ ਸਾਨੂੰ ਮਾਤਰਾ ਦਿਓ ਤੁਸੀਂ ਸਾਧੂ ਬਿਰਤੀ ਵਾਲੇ ਕਿਉਂਕਿ ਉਹਨਾਂ ਉਹ ਜਿਹੜੀ ਸੋਚ ਸੀ ਉਸੇ ਸੋਚ ਨੂੰ ਉਹ ਸੋਚਦੇ ਸੀਗੇ ਜਿਹੋ ਜਿਹੀ ਕਿਸੇ ਦੀ ਸੋਚ ਹੋਵੇ ਜਿਹੋ ਜਿਹਾ ਕਿਸੇ ਦਾ ਆਪਣਾ ਕਰਮ ਹੋਵੇ ਉਹੋ ਜਿਹੀ ਸੋਚ ਬਣ ਜਾਂਦੀ ਆ ਜਿਹੋ ਜਿਹੀ ਕਿਸੇ ਦੀ ਸੋਚ ਹੋਵੇ ਦੂਜੇ ਨੂੰ ਉਹੋ ਜਿਹਾ ਸਮਝਦਾ ਇਸੇ ਕਰਕੇ ਕਹਿੰਦੇ ਜਿਹੜਾ ਚੰਗਾ ਬੰਦਾ ਆ ਉਹਨੂੰ ਕੋਈ ਬੁਰਾ ਨਹੀਂ ਦਿਖਦਾ ਤੇ ਜਿਹੜਾ ਬੁਰਾ ਆ ਉਹਨੂੰ ਕੋਈ ਚੰਗਾ ਨਹੀਂ ਦਿਖਦਾ ਕਿ ਉਹਨਾਂ ਦੀ ਸੋਚ ਹੀ ਇਹੋ ਜਿਹੀ ਸੀ ਤੇ ਉਹ ਕਹਿੰਦੇ ਰਾਜਨੀਤੀ ਤੁਹਾਨੂੰ ਆਉਂਦੀ ਨਹੀਂ ਤੇ ਤੁਹਾਨੂੰ ਪਤਾ ਨਹੀਂ ਰਾਜ ਦੀ ਲਾਲਸਾ ਦੇ ਤਹਿਤ ਸਿੰਘਾਂ ਨੇ ਤਲਵਾਰਾਂ ਧੂ ਕੇ ਸਾਡੀਆਂ ਬਰੂਹਾਂ ਤੱਕ ਪਹੁੰਚਣਾ ਹੀ ਪਹੁੰਚਣਾ ਉਦੋਂ ਤੁਸੀਂ ਇਕੱਲੇ ਇਕੱਲੇ ਲੜਨਾ ਇਕੱਲੇ ਇਕੱਲੇ ਮਰਨਾ ਤੁਹਾਡੇ ਲਈ ਰੋਣ ਵਾਲਾ ਵੀ ਕੋਈ ਨਹੀਂ ਹੋਣਾ ਔਰ ਜਿਹੜੀ ਗੱਲ ਰਾਜਾ ਭੀਮ ਚੰਦ ਨੇ ਕਹੀ ਉਹ ਬਿਲਕੁਲ ਸਹੀ ਕਹੀ ਆ ਠੀਕ ਲੜਨਾ ਤੇ ਹੁਣ ਲੜਨਾ ਪਊਗਾ ਜਿਤਨਾ ਤੇ ਹੁਣ ਜਿਤਨਾ ਪਊਗਾ ਜੇ ਹੁਣ ਜਿੱਤੇ ਨਹੀਂ ਹੁਣ ਲੜੇ ਨਹੀਂ ਤੇ ਫਿਰ ਸਮਝ ਲਓ ਆਉਣ ਵਾਲਾ ਸਮਾਂ ਬੜਾ ਬਹੁਤ ਮੁਸ਼ਕਲ ਹੋਊ ਬੜਾ ਭਿਆਨਕ ਹੋਊਗਾ ਸੋ ਉਹਨੇ ਹੋਰ ਡਰਾਇਤ ਨਾਲ ਉਹਨੇ ਕਹਿਤਾ ਵੀ ਗੱਲ ਜੇ ਸੋਚਣਾ ਸੀ ਨਾ ਹਮਲਾ ਨਹੀਂ ਕਰਨਾ ਪਹਿਲਾਂ ਸੋਚਦੇ ਉਦੋਂ ਕਹਿੰਦੇ ਉਦੋਂ ਪੰਚਾਇਤ 'ਚ ਬੈਠੇ ਉਦੋਂ ਕਹਿੰਦੇ ਵੀ ਹਮਲਾ ਨਹੀਂ ਕਰਨਾ ਚਾਹੀਦਾ ਉਦੋਂ ਸਾਨੂੰ ਮੱਤ ਦਿੰਦੀ ਮੱਤ ਦੇਣੀ ਸੀਗੀ ਹੁਣ ਜਦੋਂ ਇੱਕ ਵਾਰੀ ਹਮਲਾ ਹਰ ਵਾਰ ਹੋ ਗਿਆ ਆ ਹੁਣ ਤਾਂ ਦੁਸ਼ਮਣੀ ਪਾ ਲਈ ਆ ਤੇ ਜਦੋਂ ਦੁਸ਼ਮਣੀ ਪਾ ਲਈ ਆ ਕਿਸੇ ਦੇ ਹਮਲਾਵਰ ਹੋ ਗਏ ਤੇ ਫਿਰ ਸ਼ਾਸਤਰ ਕਹਿੰਦੇ ਆ ਪਿੱਛੇ ਹਟਣਾ ਜਿਹੜਾ ਆ ਚਾਣਕਿਆ ਨੀਤੀ ਕਹਿੰਦੀ ਆ ਸ਼ਾਸਤਰ ਕਹਿੰਦੇ ਆ ਕਿ ਦੁਸ਼ਮਣ ਦੀ ਜੜ ਵੱਡੀ ਠੀਕ ਹੁੰਦੀ ਆ ਹੁਣ ਦੁਸ਼ਮਣੀ ਪਾ ਲਈ ਆ ਤੇ ਹੁਣ ਇਹਦੀ ਜੜ ਵੱਡੇ ਬਿਨਾਂ ਆਪਾਂ ਇੱਥੋਂ ਜੇ ਨਿਕਲਾਂਗੇ ਤੇ ਜੜ ਨੇ ਦੁਆਰ ਦੁਆਰ ਫੁੱਟਣਾ ਦੁਆਰਦਾਰ ਫੁੱਟਣਾ ਇਹਨੇ ਬਿਰਸ਼ ਵੱਡਾ ਬਣ ਜਾਣਾ ਆ ਤੇ ਇਹਨੇ ਬਣ ਕੇ ਫਿਰ ਸਾਨੂੰ ਹੀ ਮਾਰਨਾ ਸੋ ਕਹਿੰਦਾ ਵੀ ਘੱਟੋ ਘੱਟ ਚਾਣਕਿਆ ਨੀਤੀ ਨੂੰ ਸਮਝ ਲਓ ਰਾਜਸੀ ਭਾਵਨਾ ਨੂੰ ਸਮਝੋ ਸਾਧੂ ਬਿਰਤੀ ਛੱਡੋ ਤੇ ਰਾਜਾ ਜਿਹੜਾ ਸੀ ਹਰੀਚੰਦ ਹੰਡੂਰੀਆ ਸੀਗਾ ਉਹਨੇ ਕਾਫੀ ਤਲਖੀ ਵਾਲੇ ਸ਼ਬਦਾਂ ਦੇ ਨਾਲ ਮੰਡੀ ਦੇ ਰਾਜੇ ਨੂੰ ਚੁੱਪ ਕਰਾਤਾ ਵੀ ਉਹ ਕਹਿੰਦਾ ਹੁਣ ਤਾਂ ਲੜਨਾ ਪਊਗਾ ਜਾਂ ਅਨੰਦਪੁਰ 'ਤੇ ਕਬਜ਼ਾ ਕਰਨਾ ਪਊਗਾ ਜਾਂ ਮਰਨਾ ਪਊਗਾ ਇੱਦੂ ਰਸਤਾ ਕੋਈ ਉਰੇ ਹੈ ਨੀਗਾ ਸੋ ਜੇ ਅਸੀਂ ਲੜਾਂਗੇ ਲੜਦੇ ਹੋਏ ਸਾਡੀ ਹਾਰ ਵੀ ਹੁੰਦੀ ਹੋਈ ਕੋਈ ਗੱਲ ਹੁੰਦੀ ਤਾਂ ਮੁਗਲ ਹਕੂਮਤ ਸਾਡੀ ਪਿੱਠ ਪਿੱਛੇ ਆ ਸਕਦੀ ਆ ਕਿਉਂਕਿ ਉਹ ਵੀ ਗੁਰੂ ਸਾਹਿਬ ਨੂੰ ਤਾਕਤਵਰ ਹੋਇਆ ਨਹੀਂ ਦੇਖ ਸਕਦੀ ਅਸੀਂ ਉਹਨੂੰ ਲਗਾਉਣ ਦਿੰਦੇ ਹਾਂ ਕਦੋਂ ਲਗਾਉਣ ਦਾ ਮੁੱਲ ਕਦੋਂ ਲੈਣਾ ਉਹ ਸਾਡੀ ਪਿੱਠ ਪਿੱਛੇ ਆ ਸਕਦੀ ਪਰ ਜੇ ਇੱਥੋਂ ਹਾਰ ਕੇ ਚਲੇਗਾ ਤਾਂ ਕਿਸੇ ਹਕੂਮਤ ਨੇ ਵੀ ਸਾਨੂੰ ਨਹੀਂ ਪੁੱਛਣਾ ਹੈਗਾ ਅਸੀਂ ਕਿਸੇ ਨਾ ਇੱਧਰ ਕੇ ਰਹਿਣਾ ਨਾ ਉੱਧਰ ਕੇ ਰਹਿਣਾ ਆ ਤੇ ਸ਼ੰਕੂ ਵਾਂਗੂ ਨਾ ਅਸਮਾਨ 'ਚ ਲਟਕਦੇ ਰਹਾਂਗੇ ਤੇ ਸ਼ੰਕੂ ਦੀ ਕਹਾਣੀ ਸੁਣੀ ਆ ਨਾ ਹਾਂਜੀ ਪਰ ਇੱਕ ਵਾਰੀ ਫਿਰ ਸੰਗਤਾਂ ਨਾਲ ਮੈਂ ਨਹੀਂ ਉੱਧਰ ਨਹੀਂ ਜਾਂਦਾ ਮੈਂ ਲੋਕਾਂ ਨਾਲ ਮਿਥਿਹਾਸ ਸੁਣਾਉਣ ਲੱਗ ਪਿਆ ਉਹ ਰਾਜਾ ਵਿਸ਼ਵਾਮਿੱਤਰ ਹਾਂਜੀ ਉਦੋਂ ਹੁੰਦਾ ਸੀਗਾ ਤੇ ਵਿਸ਼ਿਸ਼ਟ ਰਿਸ਼ੀ ਇਹਨਾਂ ਦੋਵਾਂ ਦੇ ਵਿੱਚ ਇੱਕ ਤਰ੍ਹਾਂ ਦਾ ਜਿਹੜਾ ਤਕਰਾਰ ਪੈਦਾ ਹੋ ਗਿਆ ਸੀਗਾ ਤ੍ਰਿਸ਼ੰਕੂ ਦੇ ਮਸਲੇ ਦੇ ਵਿੱਚ ਉਹ ਕਹਿੰਦਾ ਸੀ ਤ੍ਰਿਸ਼ੰਕੂ ਨੂੰ ਮੁਕਤੀ ਮਿਲਣੀ ਚਾਹੀਦੀ ਇਹਨੇ ਤਪ ਕੀਤਾ ਆ ਪਰ
इन्हें जिन्ना तप किया करना चाहिए थी। इंद्र कहता जिन्हें अश्वमेध यज्ञ ने कर लिया जे कि उत्ते आ गया यह जिन्हें दी तपया तो इंद्रपुरी कब चाहिए हो तप वड्डा आनू स्वर्गपुरी जान नहीं देना चाहता तो इधर विश्वामित्र जरा चाहता मैं धरती से नहीं रहन देना है वो उत्तो उपर नहीं स्वर्गपुरी जान दिता थले विश्वामित्र अपने तप के नाबना उन्होंने थले नहीं आन दिता तो वह एक मिथ्यास की गल बनी हुई है कि जिथे कोई चंद्रमा से धरती की खिच बनती है पर जिन्हें भी कहानी लिखी उन्होंने उदो भी शायद इस गल का पता हो विचकार खिच के विश्वामित्र चंद्रमा उत्ते नहीं खिच जितों धरती दोनों खिच नो मैन लैंड आ जाती दोनों मनी जानी उधर ही खिच उधर ही खिच विचकार हो जाए तो शंकु अज भी उत्थे घूम रहा है। सो बहुते मनुख यह संभालिक कहानियां होंगे कि मनुख मनुख जो ना इधर का रहे ना उधर का रहे बाहरों भेख धर्म का धारिया होम का भेख होर धर्म की गल ना हो ना इधर का रहा ना उधर का रहा त्रिशंकु वांगू लटकता रहा ना संसार के सुख भोग सकता ना करतार मान सकता पर गुरु नानक कहते जो तुम मेको आ जाओगे संसार के सुख भी थोड़े निरंकार दी बख्शिशा भी थोड़िया हड़त सुख पढ़त सुख दोनों चीजा थोड़िया पर जे तुम भेख ची अगले जे तुहाडे अंदर धर्म की गल नहीं वसी जे तुसी धर्म की जिहड़ी सच्ची सुची भावना नूं अपना सरमाया नहीं बनाया तो फिर तुहाडा हाल त्रिशंकू वाला होना तो वह कहिंदा वी अपना त्रिशंकू वाला हाल होना ना इधर के रहना ना उधर के रहना। सो सारी गल जिहड़ी आ ये इन्हां च चल रही हुंदी आ ते राजा मंडी दे राजे नूं राजा हडूरिया जोर दे के चुप करा दिंदा आ हुण सारी सलाह मशवरा हुंदा ते सलाह मशवरा बाद राजा भीम चंद जी आ मुखी उन्हें सलाह मशवरे तो बाद जो मंडी का राजा चुप कर गया बाकियों ने जो राजा हरिचंद हडूरिया थोड़ा जिहा तलखी नाल बोलिया सो गुलेर वाला राजा जसवाल वाला राजा बाकी सारे राजे जिन्हों का लीडर मारे गए जमतुला पाऊ रंगड़ गुजर सारे जिहड़े सी इन्होंने हरिचंद की हाँ च हम लाई तो भीम चंद ने सो एक तरह जनाना मसली जिहा फैसला हो गया भीम चंद ने आख्या सवेरे तड़के उठांगे टाइम सर खालसा फौजां नूं चफेरियो घेर लैणा ठीक बाहरों कोई राशन पानी भी नहीं जान देना बाहरों कोई कुम कुम नहीं जान देनी जो बाहरों कोई इमदाद नहीं जाऊगी अन्न वस्त्र नहीं जाऊगा अस्त्र नहीं जाऊगा शस्त्र नहीं जाऊगा जो सारा कुछ नहीं जाऊगा बाहरों लिंग टुटे होणगे तो अंदरों बेदल हो जाएंगे तो फिर आपां उहनां ते इधरों मुगल हुकूमत भी कंसंट करते हैं उन्होंने सदेह भेज दी जाती अपनी मत भी आजूगी तो आप इदा करते पक्याई करके वड्डा हमला करांगे एक बार आनंदपुर से कब्जा कर लाँगे हल्ला बोलांगे कब्जा कर लाँगे और कब्जा करके जा तक गुरु भज जाऊगा तो जा साड़ी ईन मनूगा तो जा वध तो वध फिर शहीद हो जाऊगा मारा जाऊगा यही उन्हां दी सोच पर उन्होंने सतगुरु की समर्था जी वो बारे शायद इलम नहीं सी जे इलम हों तो गुरु घर से चढ़ के भी ना आ सो उन्होंने सारी ये पूरी प्लैन बना ली तो जो दिन चढ़िया तड़का होया वड्डा तो उन्होंने व्योतबंदी के मुताबिक आनंदपुर से हमला कर दिया एकदम अचनचेती हमला तिना बन्न चार बन्न तो शुरू कर दिता गया अगो सिंह भी जोड़े थे पूरी तरह सुचेत थे चतन्न से उन्होंने पता ही मार खा के गया तो जख्मी शेर जख्मी सप दोनों हमलावर होंगे जख्मी सप कहते ज्यादा खतरनाक हो जाता सप आम तौर पर पहला कहते किसी डंग नहीं मारता पर जो कोई जख्म लग जाए तो फिर वह अड़के भी लगता इदा ही शेर भी होंगे शेर भी आम तौर पर जिहड़ी जानवर की खसलत होंगी ना भेड़िया कुट खा के सिर सुट के परे बैठ जाती है पर शेर है कि वाली वट्टा मारो तो जिधरों वट्टा आया ने जिधे मारे उन्हें उधरों जाना उन्हें वट्टे नहीं आना कुत्ते शेर की जी बिरती का फर्क आ कुत्ते डांग मारोगे कुत्ते ने मूह ना मोहरे डांग फड़नी है तुहानू नहीं फड़ना उन्हें डांग फड़नी है मोहरे डांग नूं पैना आ पर शेर नूं जे तुसीं डांग मारी आ उन्हें डांग ले नहीं दिखना उन्हें जिहड़ा डांग मारे उन्हें उत्ते हमला करना है। सो इन्हां ने जख्मी शेर जख्मी कुत्ता जां जख्मी कुत्ते दे कितें डांग जिन्हें डांग वालू पैना आ ये जिहड़े से इन्होंने अपना जख्मी होए से एक तरह का मार खाधी हुई सी सिंह इस बिरती नूं जानदे वी सीगे कि इन्होंने आना दुबारा हमला होके वर होके आ सकते इस राजपूत खून आ राजपूतों के आ लड़न वाले आ बहादुर आ कोई शक नहीं चंगा बी रियासतां दे मालक एवें नहीं बन के बैठे लड़ना जानते आ ये गल वक्री कि ना जो देश कौम ते धर्म की जिहड़ी भावना सी कुरबान होंदी उन्हां तों ओह निकल चुकी आ अपने स्वार्थां लई लड़दे लड़ना जानते आ ताकतवर भी आ बहादुर भी आ लड़ना सिख्या होया फौजां भी आ
ਪਰ ਇਹ ਗੱਲ ਵੱਖਰੀ ਆ ਕਿ ਕਿਸੇ ਕੋਲ ਤਾਕਤ ਹੋਵੇ, ਕਿਸੇ ਕੋਲ ਬਹਾਦਰੀ ਹੋਵੇ, ਕਿਸੇ ਕੋਲ ਸੂਰਮਗਤੀ ਹੋਵੇ, ਉਹ ਆਪਣੇ ਲਈ ਲੜਦਾ ਹੋਵੇ, ਆਪਣੇ ਸਵਾਰਥਾਂ ਲਈ ਲੜਦਾ ਹੋਵੇ, ਦੇਸ਼ ਧਰਮ ਦੇ ਕੌਮ ਨੂੰ ਪਿੱਛੇ ਪਾ ਦੇਵੇ, ਇਹਨਾਂ ਨੇ ਦੇਸ਼ ਧਰਮ ਦੇ ਕੌਮ ਨੂੰ ਪਿੱਛੇ ਪਾ ਸਕਦਾ ਹੈ ਤਾਂ ਪਰ ਮਾਰਖੂ ਰਿਹਾ। ਬਿਲਕੁਲ, ਤੋ ਸਿੰਘਾਂ ਨੇ ਉਹ ਜਾਣਦੇ ਸੀ ਵੀ ਆਪਣੇ ਲਈ ਜਦੋਂ ਲੜ ਰਿਹਾ ਸਵਾਰਥ ਲਈ ਲੜ ਰਿਹਾ, ਇਹਨਾਂ ਨੇ ਲੜਨਾ ਹੀ ਲੜਨਾ। ਸੋ ਸਿੰਘ ਅੱਗੋਂ ਚੇਤੰਨ ਸੀ ਜਦੋਂ ਹਮਲਾ ਕੀਤਾ ਉਹਨਾਂ ਨੇ, ਗਾਂਹ ਨੂੰ ਭੱਜ ਕੇ ਜਦੋਂ ਆਏ ਇੱਕਦਮ ਇਸ ਦੇ ਸੁੱਤੇ ਪਛੀ ਪਤਾ ਨਹੀਂ ਕਾਬੂ ਕਰ ਲੈਣੇ ਸਿੰਘ, ਪਰ ਸਿੰਘ ਅੱਗੋਂ ਚੇਤੰਨ ਸੀ ਜਦੋਂ ਇਹ ਆਏ ਮਾਰ ਦੇ ਵਿੱਚ ਭੱਜ ਕੇ, ਹਾਂਜੀ ਬੰਦੂਕ ਦੀ ਮਾਰ 'ਚ ਗੋਲੀਆਂ ਚੱਲੀਆਂ, ਤੀਰ ਚੱਲੇ, ਨਿੱਜੇ ਸੁੱਟੇਗਾ, ਬਰਸੇ ਸੁੱਟੇਗਾ, ਪਹਾੜੀਆਂ ਤੋਂ ਇੱਟਾਂ ਦੀ ਵਰਖਾ ਹੋਈ, ਅਤੇ ਜਿੱਦਾਂ ਪਹਿਲੇ ਹਲੇ 'ਚ ਮਾਰੇ ਗਏ ਸੀ ਉਦੋਂ ਫੇਰ ਮਾਰੇ ਗਏ, ਉਦੋਂ ਹੀ ਫੇਰ ਮਾਰੇ ਗਏ, ਇਹਨਾਂ ਦਾ ਨੁਕਸਾਨ ਹੋਇਆ। ਉਦੋਂ ਗੁਰੂ ਸਾਹਿਬ ਉੱਤੇ ਪੂਰੀ ਤਰ੍ਹਾਂ ਚੇਤਨ ਸਿੰਘਾਂ ਨੂੰ ਕਿਹਾ ਸੀ ਉਹਨਾਂ ਨੇ, ਅਤੇ ਆਪ ਗੁਰੂ ਸਾਹਿਬ ਉੱਤੇ ਖੜ੍ਹੇ ਹੋ ਕੇ ਪਹਾੜੀ ਦੇ ਪਿਛਲੇ ਬੰਨੇ ਦੇਖ ਰਹੇ ਸੀ ਨਜ਼ਾਰੇ ਜਦੋਂ ਜੰਗ ਸ਼ੁਰੂ ਹੋਈ ਆ, ਅਤੇ ਉਹਨਾਂ ਨੇ ਜਿਹੜਾ ਜਿਹੜਾ ਯੋਧਾ ਅੱਗੇ ਵੱਧਦਾ ਸੀਗਾ ਖਿੱਚ ਖਿੱਚ ਕੇ ਨਾਲ ਤੀਰ ਮਾਰੇ, ਅਤੇ ਦੁਪਹਿਰ ਤੱਕ ਉਹਨਾਂ ਨੇ ਫੌਜਾਂ ਨੂੰ ਅੱਗੇ ਵਧਣ ਤੋਂ ਡੱਕੀ ਰੱਖਿਆ। ਠੀਕ, ਉਧਰੋਂ ਸੂਰਜ ਚੜ੍ਹ ਗਿਆ, ਹਾਂਜੀ, ਉਧਰੋਂ ਫੌਜਾਂ ਨੂੰ ਡੱਕੀ ਰੱਖਿਆ, ਅਤੇ ਜਦੋਂ ਦੇਖਿਆ ਵੀ ਫੌਜਾਂ ਅੱਗੇ ਵੱਧਦੀਆਂ ਆ, ਮਾਰੇ ਜਾਂਦੀਆਂ, ਉਹਨਾਂ ਦਾ ਥੋੜ੍ਹਾ ਜ਼ੋਰ ਪੈਣ ਲੱਗਾ, ਇਧਰੋਂ ਥੋੜ੍ਹੀ ਗੋਲੀਆਂ ਘਟਣ ਲੱਗੀਆਂ ਆ, ਥੋੜ੍ਹੇ ਤੀਰਾਂ ਦੀ ਮਾਰ ਜਿਹੜੀ ਘਟਣ ਲੱਗੀ ਹੋਈ ਆ, ਫੌਜਾਂ ਅਜੇ ਵੀ ਅੱਗੇ ਵਧਣ ਨੂੰ ਕਾਹਲੀਆਂ ਪੈ ਰਹੀਆਂ, ਅਤੇ ਸਤਿਗੁਰ ਨੇ ਫਿਰ ਬਾਅਦ ਦੁਪਹਿਰ ਇਹ ਸਿੰਘ ਭੇਜੇ, ਸਾਹਿਬਜ਼ਾਦਾ ਅਜੀਤ ਸਿੰਘ, ਜਾਣੀ ਕਿ ਪਿੱਛੇ ਘੁੰਮਕ ਰੱਖੀ ਹੋਈ ਸੀ ਉਹਨਾਂ ਚੋਂ, ਸਾਹਿਬਜ਼ਾਦਾ ਅਜੀਤ ਸਿੰਘ ਆਪਣੇ ਜਥੇ ਸਮੇਤ, ਭਾਈ ਉਦੇ ਸਿੰਘ ਜੀ, ਹਾਂਜੀ ਪੰਜਾਂ ਪੈਰਾਂ 'ਚ ਮੁਖੀ ਜਿਹੜੇ ਸੀ ਭਾਈ, ਪਹਿਲੇ ਪੰਜ ਪੈਰ ਭਾਈ ਦਿਆਸ ਸਿੰਘ ਜੀ, ਪੰਜਾਂ ਪੈਰਾਂ 'ਚ ਇੱਕ ਭਾਈ ਭਾਈ ਮੋਹਕਮ ਸਿੰਘ ਜੀ, ਭਾਈ ਆਰਮ ਸਿੰਘ ਨੱਚਣਾ ਜੀ, ਭਾਈ ਬਚਿੱਤਰ ਸਿੰਘ, ਭਾਈ ਬਚਿੱਤਰ ਸਿੰਘ ਰਸੌਰ ਕਹਿ ਕੇ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, ਭਾਈ ਸ਼ਹੀਦ ਭਾਈ ਮਣੀ ਸਿੰਘ ਦੇ ਪੁੱਤਰ ਸੀ, ਭਾਈ ਬਚਿੱਤਰ ਸਿੰਘ ਜੀ, ਭਾਈ ਮਾਨ ਸਿੰਘ ਜੀ, ਗੁਰੂ ਸਾਹਿਬ ਦਾ ਆਪਣਾ ਗੜਬਈ ਹਮੇਸ਼ਾ ਨਾਲ ਰਹਿਣ ਵਾਲਾ ਭਾਈ ਮਣੀ ਸਿੰਘ ਦਾ ਸਭ ਤੋਂ ਛੋਟਾ ਭਰਾ, ਭਾਈ ਮਾਨ ਸਿੰਘ ਜੀ, ਭਾਈ ਸੇਵਾ ਸਿੰਘ ਮਜਾਇਲ ਜਿਹੜੇ ਮਾਝੇ ਤੋਂ ਜਥਾ ਲੈ ਕੇ ਆਏ ਸੀ ਉਚੇਚੇ ਤੌਰ 'ਤੇ, ਔਰ ਮਸੰਦ ਦੁਨੀ ਚੰਦ ਬੜਾ ਯੋਧਾ ਸੀ ਆਪਣੇ ਆਪ 'ਚ, ਬੜਾ ਭਾਰੇ ਸਰੀਰ ਵਾਲਾ ਸੀਗਾ, ਔਰ ਬੜੀ ਇਹਦੀ ਆਵਾਜ਼ ਬੜੀ ਉੱਚੀ ਸੀ, ਗਰਜ ਬੜੀ ਸੀਗੀ, ਇਹਦਾ ਦਹਿਲ ਬੜਾ ਸੀਗਾ, ਬੇਸ਼ੱਕ ਲੜਨ ਨੂੰ ਕਿੱਦਾਂ ਵੀ ਹੋਵੇ ਸਰੀਰ ਬੜਾ ਭਾਰਾ ਸੀ, ਡੀਲ ਡੋਲ ਬੜੀ ਸੀ, ਆਵਾਜ਼ ਬੜੀ ਉੱਚੀ ਸੀ, ਬੜਕ ਬੜੀ ਵੱਡੀ ਸੀਗੀ, ਇਹਦਾ ਦਹਿਲ ਇੰਨਾ ਜ਼ਿਆਦਾ ਸੀ ਕਿ ਇਹਦੇ ਤੋਂ ਸਾਹਮਣੇ ਹੁੰਦਾ ਘੋੜਾ ਕੰਮ ਜਾਂਦਾ ਸੀ, ਦਹਿਲ ਬੜਾ ਸੀ, ਦੁਨੀ ਚੰਦ ਜਿਹੜਾ ਸੀਗਾ ਮਸਾਨ, ਇਹ ਸਾਰੇ ਯੋਧੇ ਜਿਹੜੇ ਸੀ, ਭਾਈ ਜੀਵਨ ਸਿੰਘ ਜੀ ਰਗਰੇਟਾ, ਭਾਈ ਜੀਵਨ ਸਿੰਘ ਜੀ ਹੁਣੀ, ਭਾਈ ਧੰਨਾ ਸਿੰਘ ਜੀ, ਇਹ ਸਾਰੇ ਯੋਧੇ ਸਤਿਗੁਰ ਨੇ ਆਪੋ ਆਪਣੇ ਦਸ ਜੰਗ ਦੇ ਮੈਦਾਨ 'ਚ ਵੀ ਤੁਸੀਂ ਇਕੱਠੇ ਹੋਵੋ, ਆ ਕੇ ਬੜੀ ਬਹਾਦਰੀ ਨਾਲ ਲੜੇ, ਕਹਿ ਗੱਚ ਲੜਾਈ ਹੋਈ, ਪਹਾੜੀਆਂ ਨਾਲ ਵੀ ਕਹਿ ਗੱਚ ਲੜਾਈ ਹੋਈ, ਇਸ ਲੜਾਈ 'ਚ ਸਾਹਿਬਜ਼ਾਦਾ ਅਜੀਤ ਸਿੰਘ ਦਾ ਘੋੜਾ ਜਿਹੜਾ ਜ਼ਖਮੀ ਹੋ ਗਿਆ, ਜ਼ਖਮੀ ਘੋੜੇ ਦੇ ਨਾਲ ਵੀ ਸਾਹਿਬਜ਼ਾਦਾ ਅਜੀਤ ਸਿੰਘ ਲੜਦੇ ਰਹੇ, ਪਰ ਖੂਨ ਲਗਾਤਾਰ ਨਿਕਲ ਕੇ ਘੋੜਾ ਨਡਾਲ ਹੋ ਕੇ ਡਿੱਗ ਪਿਆ, ਸਾਹਿਬਜ਼ਾਦਾ ਅਜੀਤ ਸਿੰਘ ਨੇ ਡਿੱਗਦੇ ਘੋੜੇ ਤੋਂ ਛਾਲ ਮਾਰੀ, ਆਪਣੇ ਆਪ ਨੂੰ ਸੰਭਾਲਿਆ, ਆਲੇ ਦੁਆਲੇ ਪਹਾੜੀਆਂ ਨੇ ਹਮਲਾ ਕਰਤਾ, ਪਰ ਸਾਹਿਬਜ਼ਾਦਾ ਅਜੀਤ ਸਿੰਘ ਘੋੜੇ ਦੇ ਡਿੱਗਣ ਦੇ ਬਾਵਜੂਦ ਵੀ ਧਰਤੀ ਦੇ ਉੱਤੇ ਪੈਰ ਜਮਾ ਕੇ ਚਾਰੇ ਬੰਨੇ ਆਉਂਦੇ ਹਮਲਾਵਾਰਾਂ ਨੂੰ ਡੱਕਿਆ, ਚਾਰੇ ਬੰਦੇ ਵਾਰਾਂ ਨੂੰ ਡੱਕਿਆ, ਜਾਤੀ ਸਿੰਘਾਂ ਨੇ ਆ ਕੇ ਸਾਹਿਬਜ਼ਾਦੇ ਆਲੇ ਦੁਆਲੇ ਘੇਰਾ ਪਾ ਲਿਆ ਪੂਰਾ, ਪਹਾੜੀ ਡੱਕਿਆ, ਅਤੇ ਜਦ ਤੱਕ ਨਵਾਂ ਘੋੜਾ ਨਹੀਂ ਆਇਆ ਉਦੋਂ ਤੱਕ ਸਾਹਿਬਜ਼ਾਦਾ ਅਜੀਤ ਸਿੰਘ ਜੀ ਪੈਦਲ ਹੀ ਘੋੜ ਸਵਾਰਾਂ ਨਾਲ ਸਾਹਮਣੇ ਉਹਨਾਂ ਦਾ ਮੁਕਾਬਲਾ ਵੀ ਕਰਦੇ ਰਹੇ, ਅਤੇ ਸਿੰਘਾਂ ਨੇ ਆਲੇ ਦੁਆਲੇ ਇੱਕ ਤਰ੍ਹਾਂ ਦੀ ਵਾੜ ਵੀ ਬਣਾ ਕੇ ਰੱਖੀ, ਅਤੇ ਤਦ ਤੱਕ ਸਿੰਘਾਂ ਨੇ ਇੱਕ ਤਰ੍ਹਾਂ ਦਾ ਪੂਰੀ ਵਿਅੰਤਬੰਦ ਹਮਲਾ ਕਰਕੇ ਫੌਜਾਂ ਨੂੰ ਥੋੜ੍ਹਾ ਪਿੱਛੇ ਧੱਕਿਆ, ਅਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨਵਾਂ ਘੋੜਾ ਲਿਆ ਕੇ ਖੜਾ ਕਰਤਾ। ਹੁਣ ਉਹ ਨਵਾਂ ਘੋੜਾ ਆ ਗਿਆ, ਅਤੇ ਉਹਨਾਂ ਦੇ ਦਿਲ 'ਚ ਵੀ ਸਾਹਿਬਜ਼ਾਦਾ ਅਜੀਤ ਨੂੰ ਮਾਰਨਾ ਚਾਹੁੰਦੇ ਸਨ, ਕਤਲਾ ਕਰਨਾ ਸੀ, ਗਿਣ ਵਿੱਚ ਕੁੱਤੇ ਹਮਲਾ ਕਰ ਰਹੇ ਸਨ, ਖਾਸ ਕਰਕੇ ਉਦੋਂ ਜਿਹੜਾ ਘੋੜਾ ਡਿੱਗਿਆ ਉਦੋਂ ਇਹ ਗੁੱਸਾ ਬੜਾ ਸੀ ਸਿੰਘਾਂ ਦੇ ਵਿੱਚ, ਉਸ ਗੁੱਸੇ ਦੇ ਨਾਲ ਸਾਰੇ ਸਿੰਘਾਂ ਨੇ, ਇਹਨਾਂ ਜਿੰਨੇ ਸੀਗੇ ਸਾਰੇ, ਇਹਨਾਂ ਨੇ ਬੜਾ ਤਿੱਖਾ ਹਮਲਾ ਕੀਤਾ। ਠੀਕ, ਜਦੋਂ ਬੜਾ ਤਿੱਖਾ ਹਮਲਾ ਕੀਤਾ, ਜਦੋਂ ਇਹਨਾਂ ਬੰਦਾ ਲੜਨ ਵਾਲਾ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਤਿੱਖਾ ਹਮਲਾ ਕਰਦਾ ਹੈ, ਗੁੱਸੇ ਨਾਲ, ਜੋਸ਼ ਨਾਲ, ਕ੍ਰੋਧ ਨਾਲ, ਪਰ ਹੋਸ਼ ਕਾਇਮ ਰੱਖੇ, ਉਦੋਂ ਮੋਰਲੇ ਦੇ ਪੈਰ ਉਖੜਦੇ ਹੁੰਦੇ ਆ, ਅਤੇ ਜਦੋਂ ਉਹਨਾਂ ਨੇ ਹਮਲਾ ਕੀਤਾ ਮਰਨ ਮਾਰਨ 'ਤੇ ਆ ਗਏ, ਤਾਂ ਉਹਨਾਂ ਦੇ ਪੈਰ ਉਖੜੇ, ਉਹਨਾਂ ਦੇ ਪੈਰ ਉਖੜੇ, ਉਹ ਪਿੱਛੇ ਨੂੰ ਹਟੇ, ਸਿੰਘ ਮਗਰ ਫਿਰ ਤੀਰਾਂ ਤਲਵਾਰਾਂ ਨੇਜਾਂ ਬਰਸ਼ਾਂ ਅਤੇ ਬੰਦੂਕਾਂ ਦੇ ਵਾਰ ਕੀਤੇ ਉਹਨਾਂ ਦੇ ਮਗਲੇ ਬੰਨੇ, ਅਤੇ ਜਦੋਂ ਵਾਰ ਹੋਏ ਹੋਰ ਮਾਰੇ ਗਏ, ਪਿੱਛੇ ਹਟਦਾ ਬੰਦੇ ਲਈ ਆਪਣੇ ਆਪ ਨੂੰ ਸੰਭਾਲਣਾ ਬੜਾ ਔਖਾ ਹੁੰਦਾ, ਹਮਲਾ ਇੰਨਾ ਤਿੱਖਾ ਸੀਗਾ ਕਿ ਉਹਨਾਂ ਨੂੰ ਪਿੱਛੇ ਵੱਲ ਨੂੰ ਆਪਣੇ ਮੋਰਚਿਆਂ ਵੱਲ ਨੂੰ ਹਟਣਾ ਪੈ ਗਿਆ, ਪਹਾੜ ਜਿਹੜੇ ਕਿ ਅਨੰਦਪੁਰ ਦੇ ਵਧਣਾ ਚਾਹੁੰਦੇ ਸੀ ਇੱਕੋ ਨਾਲ, ਉਹਨਾਂ ਨੂੰ ਪਿੱਛੇ ਹਟਣਾ ਪੈ ਗਿਆ, ਅਤੇ ਸਿੰਘਾਂ ਨੇ ਆਪਣੇ ਮੋਰਚੇ ਵੀ ਮੱਲੀ ਰੱਖੇ, ਗਾਂ ਜਿੱਥੇ ਜਿੱਥੇ ਪਹਾੜੀ ਦੀ ਓਟ ਹੋਈ ਪਹਾੜੀ ਦੀ ਓਟ ਲੈ ਕੇ ਉਹਨਾਂ ਦਾ ਪਿੱਛਾ ਵੀ ਕੀਤਾ, ਅਤੇ ਉਹਨਾਂ ਨੂੰ ਮਾਰ ਵੀ ਮਾਰੀ। ਸੋ ਜਿਹੜੀ ਮਾਰ ਜਿਹੜੀ ਸੀਗੀ, ਇਹ ਪਹਾੜੀਆਂ ਦੇ ਦੂਜੇ ਜਿਹੜੀ ਜੰਗ ਆਏ ਸੀਗੇ ਪਹਾੜੀ ਰਾਜੇ ਸਾਰੇ ਇਕੱਠੇ ਹੋ ਕੇ ਵਿਉਂਤਬੰਦੀ ਬਣਾ ਕੇ ਆਏ ਸੀਗੇ, ਉਹ ਜਿਹੜੇ ਅਨੰਦਪੁਰ 'ਤੇ ਕਬਜ਼ਾ ਕਰਨ ਆਏ ਸੀਗੇ, ਉਹਨਾਂ ਨੇ ਫਿਰ ਇੱਕ ਵਾਰ ਭੱਜ ਕੇ ਆਪਣੀ ਜਾਨ ਬਚਾਈ, ਜਿਹੜੀ ਦੂਜੇ ਦਿਨ ਦੀ ਲੜਾਈ ਸੀਗੀ। ਦੂਜੇ ਦਿਨ ਦੀ ਲੜਾਈ ਦੇ ਵਿੱਚ ਉਹਨਾਂ ਨੂੰ ਸ਼ਿਕਸ਼ਤ ਹੋਈ, ਹਾਰ ਹੋਈ, ਸਿੰਘ ਆਪਣੇ ਮੋਰਚਿਆਂ 'ਤੇ ਕਾਇਮ ਰਹਿ, ਪਹਾੜੀਆਂ ਨੇ ਪਿੱਛੇ ਮੁੜ ਕੇ ਤੱਕ ਨਹੀਂ ਦੇਖਿਆ, ਭੱਜਣ ਲੱਪਿਆ, ਔਰ ਮੇਰਾ ਹਾਲੇ
गुरु साहिब जी ने पूरी प्लानिंग की हुई जोर ना जुगती छूटे संसार जोर दे नाल नहीं संसार तो भी छुटना तो सानू जुगत दे नाल प्लानिंग दे नाल काम करना पैंदा गुरु साहिब जी ने प्लानिंग ना कीता ते उन्हां दी जित होई प्रोग्राम करदे अगर साडे कोल गलती होगी दोवें हाथ जुड़ के तुहाडे कोलों माफ़ी मांगदे जिथे प्रोग्राम की असीं समाप्ति की उत्थे शुरुआत करांगे इत्थे ही फतेह बुलाउने आ वाहिगुरु जी का खालसा वाहिगुरु जी की फतेह शिवा पर मोहे है शुभ कर्मन ते कभू न डरू न डरू और सोच अब जाए लड़ू निश्चय कर अपनी जीत।